WTO ਦਾ ਕੀ ਚੱਕਰ ਹੈ ਜੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਰੌਲਾ ਰੱਪਾ ਚੱਲੀ ਜਾਂਦਾ। ਕਿਸਾਨ ਮੋਰਚੇ ਵਾਲੇ ਵੀ ਆਖੀ ਜਾਂਦੇ ਆ ਕਿ ਬਾਈ ਇਹਨਾਂ ਦੇ ਅੱਗੇ ਜਿਹੜੇ ਉਹ ਸਰਕਾਰ ਝੁੱਕ ਗਈ ਆ, ਤੇ ਇਧਰੋਂ ਸੋਸ਼ਲ ਮੀਡੀਆ ਤੇ ਵੀ ਲੱਗਿਆ ਪਿਆ ਰੌਲਾ ਰੱਪਾ ਬਹੁਤ ਜ਼ਿਆਦਾ। ਕਹਿੰਦੇ ਕਿ ਬਾਈ ਇਹਦਾ ਚੱਕਰ ਸਮਝੋ, ਕਹਾਣੀ ਕੀ ਆ, ਇਹਨਾਂ ਨੇ ਆਪਣਾ ਜਿਹੜਾ ਉਹ ਪਲੇਚੇ 'ਚ ਲੈ ਲੈਣਾ। ਕੀ ਹੈ ਮਿੰਟੂ ਜੀ ਇਹ ਚੱਕਰ ਦਰਅਸਲ? MSP ਵਾਲਾ ਤਾਂ ਬੜਾ ਮੁਸ਼ਕਿਲ ਨਾਲ ਰੇਟ ਕਾ ਜਿਹੜਾ ਉਹ ਨਿਬੜਿਆ, ਸਮਝ ਆਇਆ ਲੋਕਾਂ ਨੂੰ ਥੋੜ੍ਹਾ ਬਹੁਤ ਜੀ? ਦੇਖੋ ਇਹ ਚੀਜ਼ ਪਤਾ ਕੀ ਹੈ ਕਿ WTO वर्ल्ड ट्रेड ऑर्गेनाइजेशन जी, ये कोई मतलब कि रॉकेट साइंस नहीं है गया। ये तो वैसे किसान आगुआ नु चाहिए ना, वो इन चीज़ों नु खोल के समझा। हाँ जी, वो जदों भी गल करते छत्ती गल कारपोरेट नु कह देंगे इधर उधर ऐ हो जाना वो हो जाना, मतलब कि जो होया उहदे बारे तो पहला दसो ना जी कि किवें होया कत होया। कुछ किसान आगू बड़ी बरीकी नाल इन चीज़ों दसते भी है, समझते भी है, उन्होंने समझाने का तरीका भी वधिया है। महिमा साहब एक दिन दसन डे सन, मैं वधिया लगा उन्होंने तरीका, पर वो गलबात थोड़ी जी सी, अंश थोड़े जे सी। असल च जे तुसी इनू समझना है ना हजूर, आपां इनू मतलब कि अपनी कोशिश हुंदी है कि आपां पेंडू जी भाषा च समझिए, देसी तां कि समझ आ जाए बंदे नू। हांजी, जदों दूजा संसार जंग मुकिया तो तुहानू पता उदों दो वड्डियां संस्थावां होण जाईआं सीगीआं जी, एक IMF ठीक है जी, तो दूसरी सी शायद बनी UN, वो बनिया। ये दो वड्डियां संस्थावां सी, वर्ल्ड बैंक UN भी शायद उन्हां समयां जिहा ही आया। सैकेंड वर्ल्ड वार तो बाद ये चीज़ां जिहड़ियां बड़ियां संस्थावां महत्वपूर्ण सन जी। उस टाइम एक संस्था जिहड़ी है ना ये भी बनी, इहदा नाम उदों तुहानू मिलेगा किताबां च GATT। हाँ जी, उहनू गैट समझौता कहिंदे सी पहिलां जी, यानी जनरल एग्रीमेंट ऑन ट्रेड एंड टैरिफ। डलेवाल साहब दे मूंह भी मैं कई बार सुनिया गैट समझौता, उन्होंने गलबात की। पहला गैट से मतलब कि इत्थों तोर लो गल नूं जी, यानी जदों अपना मुल्क आजाद पिया हुंदा सी उस वेले ये संस्थावां जिहड़ियां अपनी बनतर च आ गईआं ठीक है जी। उहदे च इंडिया शुरुआत च सिग्नेटरी सीगा जी। ये तो कहिंदे आ ना कि 1995 च इस संस्था का नाँ जिहड़ा सीगा ना बदलिया जी, कुछ डंकल प्रस्ताव आ गया उहदे विच। अच्छा, इहदा मंतव की सीगा, इहनू बस इदां समझ लो कि जिद्दां हुण आपां पंजाबी च समझीए तां इह आ कि किसे दा भी कोई तगड़ा मुल्क आ, यानी विकसित आपां नूं कह दिंदे आ ना डिवेलप्ड, कि उहदा या विकासशील किसे दा भी व्यापार दे विच ना भी हथ पारा ना रहे जी, यानी फ्री, जिवें इक शब्द इस्तेमाल किया जाता फ्री ट्रेड, कि एक अधिकार ना होवे किसे दा, मतलब कि US कोल सारे साधन हैगे आ, वो कच्चा माल भी उहदा आ ते वो बहुत ज़्यादा प्रोड्यूस करके तो फिर बना के पूरी दुनिया के उस वस्तु कल्ला ही बेची जाए जी। इदां दा मतलब कि जिवें खास तौर पर एक मंतव ये सीगा कि जिदा लाइ आपां कणक वेचनी होवे ते सऊदी ने तेल वेचना, सऊदी जिहड़ा है वो ये नहीं है कि उहदे कोल कल्ले कोल वो चीज़ है, तो वह हुण दुनिया नूं कहे कि भाई मैं तो तरथली मचा दूंगा, मैं तो छेती कित्या देना ही नहीं तुहानू, अपने कोल कणक है तो आप कहीए यार हाँ बई असी तो बई मतलब कि ये जी वेचनी है, मान लो साडे कल्ले कोल अनाज है, असी कहीए कि यार असी तो बई 6000 नूं क्वांटल देनी है जी, लैनी है तो लवो, मतलब कि इन चीज़ों के मद्देनज़र कि फ्री ट्रेड मतलब कि मौके होण उहदे वास्ते इन्होंने फिर मतलब एक चीज़ ये रखी सी कि विकसित तो जेडे विकासशील है जां थोड़े जे होर भी थले ने मुल्क कि उन्हां तो कुछ चीज़ा खरीदनियां, मतलब कि अमेरिका जिवें मान लो उन्हें कपड़ा बनाउणा है तां उहदे च की सी कि वह जिहड़ी कपाह वह उन्हें अफरीकन देशों तो मुल लैनी सीगी जी, मतलब कि वह कपाह नहीं बीजूगा। एक मिसाल दे रहा वा जी कि उन्हें वो जिहड़ा कच्चा माल आ वह अफरीकन देशों तो लिया तां कि उन्हां दी एक तरह नाल कह लो कि इस मामले दे विच थोड़ी प्रोटेक्शन होवे जी। जिवें मैं तुहानूं दस्सिया कि इहदा मंतव मुढले तौर ते इहो ही सीगा जी। हुण इह इस करके सीगा कि जिवें हुण मान लो कोई बंदा यार ज़्यादा खरीददा
ਉਹਦਾ ਪੈਸਾ ਤੇ ਬਾਹਰ ਜਾ ਰਿਹਾ ਵੇ ਜੋ ਘਟ ਰਿਹਾ ਉਹਨੂੰ ਵੇਚਣ ਦਾ ਮੌਕਾ ਬਰਾਬਰ ਦੇਣ ਵਾਲਾ ਜੀ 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 ਮਿੰਟੂ ਜੀ ਇੱਕ ਦੋ ਮੈਂ ਜੇ ਰਿਕਮੈਂਡ ਲੈ ਲੈਣ ਮੀਟਿੰਗ ਥੋੜਾ ਜਿਹਾ ਤੁਸੀਂ ਪਾਣੀ ਪੀਓ ਕਿਉਂਕਿ ਗੱਲ ਵੀ ਰੈਲਾ ਹੋ ਜੂਗਾ ਨਾ ਫਰੋਲੀ ਹਾਂ ਜੀ ਮੇਰੇ ਗਲੇ 'ਚ ਪ੍ਰੋਬਲਮ ਆ ਗਈ ਹੈ ਕੋਈ ਗੱਲ ਨਹੀਂ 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 ਤੁਸੀਂ ਮੈਂ ਜਰਾ ਰਿਕਮੈਂਡ ਲੈਣਾ ਹਾਂਜੀ ਹਾਂਜੀ ਖੁਸ਼ ਢਿੱਲੋਂ ਜੀ ਕਹਿੰਦੇ ਪਏ ਜੀ ਕਿ ਇੰਟਰਵਿਊ ਜ਼ਰੂਰ ਸੁਣਿਓ ਦਵਿੰਦਰ ਸ਼ਰਮਾ ਜੀ ਦਾ ਉਹਨਾਂ ਨੇ ਦੱਸਿਆ ਹੋਇਆ ਇਹਦੇ ਬਾਰੇ WTU ਬਾਰੇ ਜੀ ਤੇ ਚਲੋ ਵਧੀਆ ਗੱਲ ਹੈ ਜੀ ਤੁਸੀਂ ਉਹ ਵੀ ਸੁਣ ਲਓ ਜੀ ਉਹ ਤੇ ਦੀਵਾਨ ਆਦਮੀ ਆ ਹਾਂਜੀ ਅਸੀਂ ਉਹਨਾਂ ਦੀ ਬਰੂਪਰਤਾ ਕਿੱਥੇ ਕਰ ਸਕਦੇ ਜੀ ਜੀ ਤੇ ਇਹਦੇ ਨਾਲ ਇਧਰਲੇ ਪਾਸੇ ਜੀ ਪ੍ਰਗਟ ਜੀ ਇਹ ਕਹਿੰਦੇ ਪਏ ਜੀ ਮਾਨ ਸਾਹਿਬ ਕਿਸਾਨੀ ਅੰਦੋਲਨ ਦੇ ਵਿੱਚ ਨਾ ਝੰਡੇ ਆ ਜਿਹੜੇ ਉਹ ਕਿਸਾਨੀ ਤੋਂ ਬਿਨਾਂ ਹੋਰ ਨਹੀਂ ਹੋਣੇ ਚਾਹੀਦੇ ਜੀ ਤਿਰੰਗਾ ਹੋਣਾ ਚਾਹੀਦਾ ਜੀ ਜਾਂ ਜ਼ਿਆਦਾ ਤੋਂ ਜ਼ਿਆਦਾ ਕਿਉਂਕਿ ਜਿਹੜੇ BJP ਵਾਲੇ ਆ ਉਹ ਸਾਨੂੰ ਪਹਿਲਾਂ ਹੀ ਕਹਿੰਦੇ ਕਿ ਖਾਲਿਸਤਾਨੀ ਅੰਦੋਲਨ ਆ ਇਸਦਾਂ ਦੇ ਨਾਲ ਕਹਿੰਦੇ ਪਏ ਇੱਕ ਵੀਰ ਹੋਰ ਉੱਪਰਲੇ ਪਾਸੇ ਅਮਨਦੀਪ ਸਿੰਘ ਢਿੱਲੋਂ ਜੀ ਆ ਢਿੱਲੋਂ ਸਾਹਿਬ ਇਹਨਾਂ ਦਾ ਨਜ਼ਰੀਆ ਜੀ ਕਹਿੰਦੇ ਕਿ ਇਹ ਸਭ ਫੇਕ ਆ ਜੀ ਇਲੈਕਸ਼ਨ ਕਰਕੇ ਪੋਲੀਟਿਕਸ ਹੁੰਦੀ ਪਈ ਆ ਜੀ ਅਤੇ ਸਾਡੇ ਪਿੰਡ ਦੇ ਸਰਪੰਚ ਆ ਜਿਹੜੇ ਉਹ ਕਹਿੰਦੇ ਪਏ ਆ ਕਿ ਬਈ ਇਹ ਕਾਂਗਰਸ ਅਤੇ ਆਪ ਦੇ ਬੰਦੇ ਆ ਬਈ ਦੱਸ ਦਿਓ ਜ਼ਰਾ ਪਿੰਡ ਕਿਹੜਾ ਬਈ ਤੁਹਾਡਾ ਪਤਾ ਲੱਗ ਜੇ ਦੂਜਿਆਂ ਨੂੰ ਬਈ ਕੌਣ ਨੇ ਜ਼ਰਾ ਅਤੇ ਹਾਂਜੀ ਮਿੰਟੂ ਜੀ ਪਲੀਜ਼ ਤੁਸੀਂ ਕੰਟੀਨਿਊ ਆਪਾਂ ਜਿਹੜੀ ਗੱਲ ਕਰਦੇ ਪਏ ਸਾਂ ਕਿ ਹੁਣ ਮਤਲਬ ਕਿ ਇਸ ਤਰ੍ਹਾਂ ਦਾ ਇੱਕ ਬੈਲੈਂਸ ਰੱਖਣ ਦਾ ਯਤਨ ਕੀਤਾ ਜਿੰਨੀਆਂ ਮੈਂ ਗੱਲਾਂ ਕਰ ਰਿਹਾ ਤਾਂ ਉਹਦਾ ਇੱਕ ਮੰਤਵ ਸਮਝਾਉਣ ਦਾ ਯਤਨ ਕੀਤਾ ਕਿ ਜਿਹੜੇ ਕਾਫੀ ਗਰੀਬ ਦੇਸ਼ ਸੀਗੇ ਉਹਨਾਂ ਨੂੰ ਵੀ ਬਰਾਬਰ ਮੌਕਾ ਦਿੱਤਾ ਗਿਆ ਤਾਂ ਮਤਲਬ ਕਿ ਮੰਤਵ ਇਹ ਸੀਗਾ ਸ਼ੁਰੂਆਤੀ ਮੰਤਵ ਇਹ ਸੀਗਾ ਪਰ ਹੁਣ ਗਾਂਹ ਆ ਕੇ ਜਿਹੜੀ ਪ੍ਰੋਬਲਮ ਹੁੰਦੀ ਆ ਉਹ ਹੁੰਦੀ ਆ ਜਾ ਕੇ ਜਿਹੜਾ ਇਹਨਾਂ ਦਾ ਐਗਰੀਮੈਂਟ ਔਨ ਐਗਰੀਕਲਚਰ ਆ ਉਹਦੇ 'ਚ ਅੱਛਾ ਜੀ ਜਿਹੜੀ ਕਿਸਾਨ ਆਗੂਆਂ ਦੀ ਸਮੱਸਿਆ ਉਹਦੇ 'ਤੇ ਆ ਜਾਈਏ ਤਾਂ ਆਪਾਂ ਮੋਟੇ ਤੌਰ 'ਤੇ ਦੱਸਿਆ ਕਿ ਮੰਤਵ ਕੀ ਸੀਗਾ ਇਹਦਾ ਕਿ ਇੱਕ ਅਧਿਕਾਰ ਨਾ ਹੋਵੇ ਵਪਾਰ 'ਤੇ ਜਾਂ ਕੋਈ ਵੀ ਦੇਸ਼ ਹੈ ਜਿਹੜਾ ਜੀ ਉਹ ਇਹਦੀ ਗਲਤ ਵਰਤੋਂ ਨਾ ਕਰੇ ਜਿਹੜਾ ਵੀ ਉਹਦੇ ਕੋਲ ਕੋਈ ਵਪਾਰਕ ਵਸਤੂ ਦਾ ਖਜ਼ਾਨਾ ਹੈਗਾ ਜੀ ਹੁਣ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਐਗਰੀਕਲਚਰ ਦਾ ਜਿਹੜਾ ਐਗਰੀਮੈਂਟ ਹੈ ਨਾ ਉਹਦੇ 'ਚ ਕੀ ਆਈ ਆ ਜੀ ਉਹਦੇ 'ਚ ਦਿੱਕਤ ਇਹ ਹੋ ਗਈ ਕਿ ਉਹਨਾਂ ਨੇ 3 ਬਾਕਸ ਰੱਖ ਦਿੱਤੇ ਮਤਲਬ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਆ ਪਹਿਲੀ ਗੱਲ ਇਹ ਸਮਝੋ ਖੇਤੀ ਤਾਂ ਉਹਨਾਂ ਨੇ ਨਾ ਕਿਵੇਂ ਸਿਕੰਜਾ ਕੱਸਿਆ ਇਹਦੇ 'ਚ ਜੀ ਕਿ ਮਸਲਨ ਜੋ ਤੁਸੀਂ ਪ੍ਰੋਡਿਊਸ ਕਰਦੇ ਹੋ ਜੀ ਮਸਲਨ ਜਿਵੇਂ ਆਪਾਂ ਇੱਕ ਅੰਕੜਾ ਲੈ ਲਈਏ ਕਿ 1,000 ਕਰੋੜ ਰੁਪਈਏ ਦੀ ਤੁਹਾਡੀ ਜਿਹੜੀ ਆ ਉਹ ਪੈਦਾਵਾਰ ਆ ਤਾਂ ਉਹਦਾ ਤੁਸੀਂ ਸਿਰਫ 10% ਸਬਸਿਡਾਈਜ਼ ਕਰਨਾ ਕਿਸਾਨ ਨੂੰ ਜੀ ਮਤਲਬ ਕਿ ਉਹ ਸਬਸਿਡੀ ਜਿਹੜੀ ਆ 100 ਕਰੋੜ ਦੀ ਹੋਊਗੀ ਐਦੋਂ ਵੱਧ ਤੁਸੀਂ ਉਹਨੂੰ ਸਬਸਿਡਾਈਜ਼ ਨਹੀਂ ਕਰ ਸਕਦੇ ਜੀ ਇੱਕ ਤਾਂ ਮੇਨ ਪੰਗਾ ਇਹ ਆ ਜੀ ਹੁਣ ਮੰਨ ਲਓ 10% ਉਹ ਤਾਂ MSP 'ਤੇ ਬਣ ਜਾਊਗਾ ਜਾਂ ਕਿਸੇ ਹੋਰ ਚੀਜ਼ 'ਤੇ ਬਣ ਗਿਆ ਚਾਹੇ ਉਹ ਸਬਸਿਡੀ 'ਤੇ ਬਣ ਗਿਆ ਤਾਂ 10% ਵਾਲਾ ਹੁਣ ਦੂਜੀ ਸਮੱਸਿਆ ਜਿਹੜੀ ਆ ਉਹ ਇਹੀ ਗੱਲ ਕਹਿ ਰਹੇ ਆ ਨਾ ਹੁਣ ਤੁਸੀਂ ਦੇਖਿਆ ਹੋਣਾ ਕਿ ਕੈਨੇਡਾ ਨੇ ਵੀ ਬਹੁਤ ਰੌਲਾ ਪਾਇਆ ਸੀਗਾ ਕੈਨੇਡਾ ਕਿਸਾਨੀ ਅੰਦੋਲਨ 'ਚ ਵੀ ਇੰਡੀਆ ਨੂੰ ਫਸਾ ਰਿਹਾ ਸੀਗਾ ਯਾਦ ਆ ਤੁਹਾਨੂੰ ਜੀ ਉਹਨਾਂ ਦਾ ਮਤਲਬ ਕਿ ਮਕਸਦ ਕੀ ਸੀ ਉਹ ਵੀ ਮੈਂ ਸਮਝਾ ਦਿੰਦਾ ਤੁਹਾਨੂੰ ਥੋੜ੍ਹੀ ਜਿਹੀ ਆਪਾਂ ਗੱਲਬਾਤ ਜਿਹੜੀ ਅੱਗੇ ਤੋਰ ਲਈ ਇਸ ਮੁੱਦੇ 'ਤੇ ਕਿ WTO ਦਾ ਜਿਹੜਾ ਖੇਤੀ ਵਾਲਾ ਸਮਝੌਤਾ ਨਾ ਉਹਦੇ 'ਚ ਸਮੱਸਿਆ ਕਿੱਥੇ ਆਉਂਦੀ ਕਿ ਉਹਨਾਂ ਨੇ ਇਹਦੇ ਵਾਸਤੇ ਸਬਸਿਡੀ ਨੂੰ ਰੋਕਣ ਵਾਸਤੇ ਹੁਣ ਸਬਸਿਡੀ ਰੋਕਣੀ ਕਾਹਤੋਂ ਹੈ ਇਹ ਜਾਣਨ ਤੋਂ ਪਹਿਲਾਂ ਉਹਨਾਂ ਨੇ ਇਹਨੂੰ ਕਿਵੇਂ ਸਿਕੰਜੇ 'ਚ ਲਿਆ ਉਹਨਾਂ ਨੇ 3 ਬਾਕਸ ਬਣਾ ਦਿੱਤੇ ਆ ਇੱਕ ਗ੍ਰੀਨ ਡੱਬਾ ਇੱਕ ਅੰਬਰ ਡੱਬਾ ਅਤੇ ਇੱਕ ਬਲੂ ਨੀਲਾ ਅੱਛਾ ਜੀ ਹੁਣ ਗ੍ਰੀਨ ਵਾਲਾ ਕੀ ਆ ਕਿ ਉਹ ਕਹਿੰਦੇ ਕਿ ਤੁਸੀਂ ਇਸ ਤਰ੍ਹਾਂ ਮਤਲਬ ਕਿ ਜਿਵੇਂ ਨਾਲੇ ਖੱਟਣੇ ਆ ਜਾਂ ਸਿੰਜਾਈ ਸਾਧਨਾਂ 'ਤੇ ਤੁਸੀਂ ਕਰਦੇ ਹੋ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਉਹਦਾ ਵਪਾਰਕ ਕੋਈ ਲੈਣਾ ਦੇਣਾ ਇੰਨਾ ਨਹੀਂ ਹੈਗਾ ਕਹਿੰਦੇ ਯਾਰ ਕੋਈ ਚੱਕਰ ਨਹੀਂ ਹੈਗਾ ਇੱਥੇ ਜਿੰਨੀ ਮਰਜ਼ੀ ਕਰ ਲਓ ਤੁਸੀਂ ਪਰ ਸਮੱਸਿਆ ਉਹਨੂੰ ਵੀ ਛੱਡ ਦਿਓ ਨੀਲੇ ਨੂੰ ਵੀ ਛੱਡ ਦਿਓ ਉਹ ਹੈਗਾ ਕਿ ਕੁਝ ਖਾਸ ਸ਼ਰਤਾਂ ਅਪਲਾਈ ਕਰਕੇ ਕਿਸਾਨ ਨੂੰ ਤੁਸੀਂ ਮਤਲਬ ਕਿ ਕਿਸੇ ਚੀਜ਼ ਦੀ ਬਹੁਤ ਆਹਤ ਹੋ ਗਈ ਆ ਤਾਂ ਉਹਨੂੰ ਤੁਸੀਂ ਪੈਸੇ ਦੇ ਦੇਣੇ ਆ ਤਾਂ ਉਹ ਚੀਜ਼ ਜਿਹੜੀ ਆ ਉਹਦੀ ਜਿਹੜੀ ਪੈਦਾਵਾਰ ਹੈ ਬੰਦ ਹੋ ਜਾਵੇ ਜੀ ਤਾਂ ਮਤਲਬ ਇਹ ਆ ਕਿ ਆਵਾਜ਼ ਨਹੀਂ ਆ ਰਹੀ ਕੋਈ ਕਮੈਂਟ ਇੱਕ ਦੋ ਕਮੈਂਟ ਆਉਂਦੇ ਪਏ ਸੀ ਜੀ ਬਈ ਸਾਡੇ ਵਾਲੇ ਪਾਸੇ ਠੀਕ ਆ ਕੋਈ ਦਿੱਕਤ ਨਹੀਂ ਹੈ ਵੈਸੇ ਇੰਟਰਨੈਟ ਦੀ ਦਿੱਕਤ ਪਹਿਲਾਂ ਆ ਗਈ ਸੀਗੀ ਹੁਣ ਠੀਕ ਆ ਪਲੀਜ਼ ਤੁਸੀਂ ਇੱਕ ਵਾਰੀ ਕਮੈਂਟ ਕਰ ਦਿਓ ਜ਼ਰਾ ਇਧਰਲੇ ਪਾਸੇ ਜੇ ਕੋਈ ਹੈ ਵੀਰ ਭਰਾ ਤਾਂ ਥੋੜ੍ਹਾ ਕਹਿ ਰਿਹਾ ਇੱਧਰਲੇ ਪਾਸੇ ਇੱਕ ਦੋ ਵੀਰ ਕਹਿੰਦੇ ਕਿ ਆਵਾਜ਼ ਨਹੀਂ ਆ ਰਹੀ ਜੀ ਆਵਾਜ਼ ਘੱਟ ਹੋ ਰਹੀ ਨਹੀਂ ਜੀ ਸਾਡੇ ਵਾਲੇ ਪਾਸੇ ਤਾਂ ਨਹੀਂ ਆਵਾਜ਼ ਰੁਕ ਕੇ ਆ ਰਹੀ ਆ ਨਹੀਂ ਵੀ ਸਾਡੇ ਵਾਲੇ ਪਾਸੇ ਠੀਕ ਆ ਸਾਡੇ ਵਾਲੇ ਪਾਸੇ ਪਲੀਜ਼ ਕੋਈ ਦਿੱਕਤ ਨਹੀਂ ਹੈ ਬਾਕੀ ਤੁਸੀਂ ਵੀ ਥੋੜ੍ਹਾ ਥੋੜ੍ਹਾ ਇੰਟਰਨੈਟ ਆਪਦੇ ਵਾਲੇ ਪਾਸੇ ਚੈੱਕ ਕਰ ਲਓ ਹਾਂਜੀ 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 ਆ ਗਏ ਇੱਧਰਲੇ ਪਾਸੇ ਸਹੀ ਜੀ ਮਿੰਟ ਚਲੋ ਜੀ ਕਰੋ ਕੰਟੀਨਿਊ ਉਹ ਗੱਲ ਆਪਾਂ ਕਰ ਰਹੇ ਸੀ ਚਲੋ ਜੇ ਨਾ ਸਮਝ ਲੱਗੀ ਨਾ ਆਪਾਂ ਫੇਰ ਕਰ ਲਾਂਗੇ ਗੱਲ ਕਿਸੇ ਨੂੰ ਕੋਈ ਸਮੱਸਿਆ ਹੋਈ ਤਾਂ ਤੁਸੀਂ ਕਮੈਂਟ ਕਰ ਦਿਓ ਕਿ ਕਿੱਥੋਂ ਗੱਲ ਜਿਹੜੀ ਆ ਉਹ ਟੁੱਟ ਗਈ ਸੀ ਆਪਾਂ ਦੁਬਾਰਾ ਕਰ ਲਾਂਗੇ ਆਪਾਂ ਹੋਰ ਕੀ ਇੱਥੇ ਕਿਹੜਾ ਕੋਈ ਜੀ ਜੀ ਉਹ ਆਪਾਂ ਕੋਈ ਪਿੱਠੂ ਖੇਡਣਾ ਇੱਥੇ ਇਹੀ ਕੰਮ ਜੀ ਆ ਗਏ ਜ਼ਰਾ ਕਮੈਂਟ ਮਿੰਟੋ ਜੀ ਕਾਫੀ ਜ਼ਰਾ ਹੁਣ ਕਹਿੰਦੇ ਵੀ ਠੀਕ ਆ ਹਾਂਜੀ ਅਤੇ ਗੱਲ ਇਹ ਆ ਕਿ ਉਹਨਾਂ ਨੇ 3 ਬਾਕਸ ਬਣਾ ਦਿੱਤੇ ਜੀ ਇੱਕ ਹਰਾ ਅੰਬਰ ਅਤੇ ਨੀਲਾ ਜੀ ਨੀਲੇ ਨੂੰ ਵੀ ਛੱਡ ਦਿਓ
तो हरे नूं भी छड्ड दिओ क्योंकि हरे तो उन्होंने कहा कि खुले खेड सकदे हो तुसीं, नीले नूं इस करके छड्ड दिओ क्योंकि उन्होंने कहा कि जे मन लो बहुतात हो जाती किसी चीज़ की तो उन्हूं घट करन वास्ते मार्केट च उहदी सप्लाई नूं तां तुसीं डायरैक्टली किसान नूं दे भी सकदे हो जी। अंबर वाला जिहड़ा बॉक्स है ना उहदे च सब तो वड्डी प्रॉब्लम जिहड़ी आ उह इहो आ कि तुसीं सिर्फ 10% ही किसानों नूं सबसिडी दे सकदे हो जी। हुण उहदे च अमीर किसान भी ते गरीब किसान भी वह सारे जिहड़े आ मतलब कि अमीर मुल्क भी गरीब मुल्क भी सारिआं लई पैमाना इक आ जी। हुण जिद्दां फिर इंडिया नूं बहुत ज़्यादा कह लो कि जदों प्रैशराइज करन लग पए हुण कनेडा वाले मसले ते आ जाइए हुण तुहानूं याद होणा जदों पहला किसानी अंदोलन चलिया ना तां पछमी देशां ने बहुत ज़्यादा हिलजुल कीती सी जी। उहदा इक ना मंतव सीगा उहदा मंतव की सीगा कि इंडिया MSP ते जां सबसिडियां ते फस जावे। उहनां दा मकसद इह सी कि इंडिया जां तां इह कह दे कि MSP असीं नहीं देनी जां उह लीगली इहनूं मतलब के लै आवे जी। जे लीगली लै आएगा तो उत्थे ही उहनां दी संधि टुट गई ना हाँ जी, फस गया उत्थे फस गया। जे उह नहीं दिंदे तां तां बेहतर आ जो कह दें कि नहीं जी असी नहीं देंगे जी। इंडिया गौरमेंट जी सी बच बचा के इसे करके चल रही थी। पछमी देशों का यही सगा कि यह जाता इनू लीगलाइज कर दें, लीगलाइज इसे करके कर नहीं रहे। विचली गल यही आ जी, लीगलाइज करन दा मतलब तुहानू पता ही है कि वह जिहड़ा 10% वाला कैप है वह सीधा एक तरह नाल कह लो कि तोड़ते नजर आउणगे जी। हुण दिक्कत जिहड़ी आ दिक्कत इन्हां दे अगे इहो आ कि बई WTO दे विच रिहा भी जावे जी ते इना चीज़ां नूं जारी भी रखा जाए कुछ हद तक जी। मतलब ये कह रहे ने खास तौर पर जे आप वेखिए जी वो कहिंदे आ कि तुसीं किसान नूं हैल्प करदे हो ना तो उहदी की आ कि लागत भी तुसीं घटा दित्ती मतलब कि तुसीं DAP च उहनूं दे दित्ती छोट दे दित्ती सबसिडी दे दित्ती सस्ती आ गई उहनूं उत्थे भी रियायत दे दित्ती जदों मार्केट च लै के आया तो खरीद भी तुसीं महंगे पाते लई। अच्छा भाव कि दोनों पास किसान नूं फायदा की बिल्कुल उन्हां दा सोचना इहो आ ते उह की कह रहे ने उह कह रहे आ कि इहदे नाल की है कि तुसीं ज़्यादा खट रहे हो मतलब जिन्ना तुसीं उन्हां नूं ज़्यादा दे रहे हो उह उन्नी पैदावार वधेरे कर रहे आपां जिहड़ी गल कही सीगी कि इहदे च इन्हां दा मुख मकसद ही इह सीगा कि किसी का एक अधिकार ना होवे। उह कहिंदे जी तुसीं अनाज जिहड़ा फिर बहुत ज़्यादा कर रहे हो तुहाडा एक अधिकार बन रहा उहदे ते मतलब चौल है जां कणक आ कि भाई वो जिहड़ा मकसद है WTO दा जिहड़ा तुसीं साइन कीता है तो उहदे ते तुसीं खरे नहीं उतर रहे आ रेड़का है विचला जी। हुण सरकार वास्ते अगे खूह पिछे खाई वाली कहानी आ कि एक पासे किसानी या कह लो कि साडा इत्थे दा जिहड़ा फूड वाला हैगा गरीबां नूं फूड देना वगैरह वगैरह वो सारियां चीज़ां एक थां ते आ। दूजे पासे हुण इंडिया कला ये ते है नहीं गा कि खेती उत्पाद हुण जिहड़ी समस्या है जिहड़ी गल किसान आगू नहीं दसदे कि WTO च कला खेती वाला सिस्टम नहीं है ना। WTO दे विच तां फिर जिहड़ियां दवाइयां इंडिया इन्ना एक्सपोर्ट करता है वह भी आ जाणगियां हाँ जी, होर चीज़ां जिहड़ियां एक्सपोर्ट कीतियां जांदियां तां उह की है कि जे बाहर आउणगे तां बहुत सारे देश जिहड़े आ उह जां तां सैंक्शन ला देणगे जां इन्हां दीआं चीज़ां खरीदणियां बंद कर देणगे क्योंकि वह तो एक ग्रुप च ने ना जी। हुण बिपता इस गल दी आ कि इंडिया गौरमेंट चाह के भी उहदे चों बाहर नहीं आ सकती जी, मतलब कि उहदे लई तां फिर बहुत जां तां चाइना दी तरस ते आपां देखिया टैरिफ टूरफ दी उन्होंने परवाह ही नहीं कीती जदों डोनल्ड ट्रंप दे नाल उन्हां दा भेड़ होया जी। भी मतलब कि जां तां इंडिया इन्ना आत्म निर्भर होवे कि उहदा यानी सरदा होवे दुनिया वाजों दूजे देशां वाजों पर उहदे वाजों उन्हां दा ना सरदा होवे जी, आत्म निर्भरता जिहड़ी तो मतलब कि यही एक समस्या है इस वेले नरेंद्र मोदी गौरमेंट अगे कि WTO जिहड़ा है वह जे छड्ड दे आ ते दूसरे पास्यों भी बेड़ा गर्क हुंदा है। हुण एक चीज़ है इंडिया ने कीती आ जिहदे करके इन्हां दा कम जिहड़ा सूत आई जांदा है इन्हां ने ना तुसीं गूगल जाके देखोगे तो G33 हाँ जी वह ग्रुप बनाया होया वैसे उहदे च 42 ते 45-46 देश इन्ने क है इन्होंने इंडोनेशिया वर्गे देश जिहड़े सीगे ना वो मगर लाए जिन्होंने जाके रौला पाया। पीयूष गोयल ने तो 2 साल पहला जिहड़ी एक मीटिंग हुई सी इन्हां दी इत्थों तक कह दिता सीगा कि
ਜਿਹੜੇ ਵਿਕਾਸਸ਼ੀਲ ਦੇਸ਼ ਆ WTO ਜਿਹੜਾ ਨਾ ਵੀ ਉਹਨਾਂ ਦਾ ਗਲ ਘੁੱਟ ਰਿਹਾ ਬਹੁਤ ਤਗੜਾ ਸਟੈਂਡ ਸੀਗਾ ਉਸ ਟਾਈਮ ਪਿਊਸ਼ ਗੋਇਲ ਹੋਰਾਂ ਦਾ ਇਹ ਬਿਆਨ ਜਿਹੜਾ ਤੁਹਾਨੂੰ ਅੱਜ ਵੀ ਰਿਕਾਰਡ 'ਤੇ ਲੱਭ ਜਾਏਗਾ 2-3 ਸਾਲ ਪਹਿਲਾਂ ਜਿਹੜੀ ਮੀਟਿੰਗ ਹੋਈ ਜਿਵੇਂ ਅੱਜ ਵੀ ਤੁਸੀਂ ਦੇਖਿਆ ਹੋਣਾ WTO ਦੇ ਜਿਹੜੇ ਪੁਤਲੇ ਫੂਕੇ ਜਾ ਰਹੇ ਕਿਸਾਨ ਆਗੂ ਤੁਹਾਨੂੰ ਦੱਸ ਰਹੇ ਆ ਨਾ ਕਿ ਮੀਟਿੰਗ ਜਿਹੜੀ ਆ ਉਹ ਹੋ ਰਹੀ ਹੈ ਤਾਂ ਅਸੀਂ WTO ਦੇ ਪੁਤਲੇ ਫੂਕਣੇ ਆ ਤਾਂ ਕਿਸਾਨਾਂ ਨੂੰ ਸਮੱਸਿਆ ਉਹੀ ਹੈ ਕਿ ਅਸਲ ਦੇ ਵਿੱਚ ਉਹ ਜੋ ਕਿਸਾਨ ਜਿਵੇਂ ਇੰਡੀਆ ਦਾ ਕਿਸਾਨ ਹੁਣ ਜਿਵੇਂ ਅਮੈਰੀਕਾ ਦਾ ਕਿਸਾਨ ਹੈ ਮੈਂ ਅੱਗੇ ਤੁਹਾਨੂੰ ਦੱਸਿਆ ਸੀਗਾ ਕਿ ਉਹਦੀ ਐਵਰੇਜ ਸਬਸਿਡੀ ਜਿਹੜੀ ਉਸ ਹਿਸਾਬ ਨਾਲ ਬਣਦੀ ਆ ਉਹ ਬਣਦੀ ਆ 42 ਲੱਖ ਜੀ ਮੈਂ ਕਈ ਸਾਲ ਪਹਿਲਾਂ ਅੰਕੜਾ ਕੱਢਿਆ ਸੀ ਪਹਿਲੇ ਕਿਸਾਨ ਅੰਦੋਲਨ ਵੇਲੇ ਤਾਂ ਜਿਹੜਾ ਜਿਹੜਾ ਇੱਥੋਂ ਦਾ ਕਿਸਾਨ ਹੈ ਉਹਦੀ ਬਣਦੀ ਆ ਸਾਰੀ 15,000 ਦੀ ਸਬਸਿਡੀ ਜੀ ਕਿਉਂਕਿ ਕਿਸਾਨਾਂ ਦੀ ਗਿਣਤੀ ਦਾ ਵੀ ਫਰਕ ਪੈ ਗਿਆ ਨਾ ਇੰਡੀਆ 'ਚ ਤਾਂ ਬਹੁਤ ਸਾਰੇ 50 ਕਰੋੜ ਤੋਂ ਉੱਤੇ ਦੱਸੇ ਜਾਂਦੇ ਕਿਸਾਨ ਕਿ ਜਿਹੜੇ ਖੇਤੀ 'ਚ ਸ਼ਾਮਲ ਨੇ ਜੀ ਖੇਤੀ ਕਰਦੇ ਆ ਜਿਹੜੇ ਤਾਂ ਇਹਦਾ ਮਤਲਬ ਕਿ ਜਿਹੜੀ ਸਬਸਿਡੀ ਆ ਓਵਰਆਲ ਜੇ ਤੁਸੀਂ ਦੇਖੋ ਕਿ ਔਸਤ ਇੱਕ ਕਿਸਾਨ ਕੋਲ 15,000 ਹੀ ਜਾਂਦੀ ਆ ਜ਼ਿਆਦਾ ਨਹੀਂ ਹੈ ਮਤਲਬ ਇਹ ਹੈ ਕਿ WTO ਜਿਹੜਾ ਨਾ ਉਹ ਜਿੱਦਾਂ ਆਪਾਂ ਕਹਿ ਲਈਏ ਕਿ ਇਸ ਚੱਕਰ ਦੇ ਵਿੱਚ ਉਹ ਹੁਣ ਇਹ ਕਹਿੰਦਾ ਜਦੋਂ ਇੰਡੀਆ ਨੂੰ ਹੁਣ ਫਾਇਦਾ ਮਿਲਣਾ ਸ਼ੁਰੂ ਹੋ ਗਿਆ ਕਿੱਥੇ ਤਾਂ ਇੰਡੀਆ ਅਨਾਜ ਖਰੀਦਦਾ ਸੀਗਾ ਇਹਨਾਂ ਨੇ ਮਤਲਬ ਕਿ ਸਵਾਮੀਨਾਥਨ ਕਰਕੇ ਉਹ ਉਹਨਾਂ ਦੇ ਸਦਕਾ ਬੜਾ ਵੱਡਾ ਰੋਲ ਸੀਗਾ ਜੀ ਜੀ ਇਹਨਾਂ ਨੇ ਹਰੀ ਕ੍ਰਾਂਤੀ ਲਿਆਉਂਦੀ ਅਨਾਜ ਵਾਧੂ ਕਰ ਲਿਆ ਇਹਨਾਂ ਨੇ ਸਾਰਾ ਕੁਛ ਕਰ ਲਿਆ ਹੁਣ ਵੇਚਦੇ ਆ ਅਤੇ ਗਾਂ ਗਾਂ ਰੌਲਾ ਫੂਡ ਦਾ ਪੈਣਾ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਕੋਲ ਫੂਡ ਹੈ ਜੀ ਜੇ ਇਹਨਾਂ ਦੇ ਕੋਲ ਫੂਡ ਹੈ ਇਹਨਾਂ ਦੇ ਕੋਲ ਜ਼ਮੀਨ ਵੀ ਆ ਇਹਨਾਂ ਦੇ ਕੋਲ ਮੌਸਮ ਬੜੇ ਵਧੀਆ ਇਹਨਾਂ ਕੋਲ ਲੋਕ ਕਾਮੇ ਆ ਕਿਰਤੀ ਆ ਹਿੰਮਤੀ ਆ ਜੀ ਅਤੇ ਇਹ ਤਾਂ ਕੰਮ ਖਰਾਬ ਹੋਏਗਾ ਨਾ ਜੀ ਵੀ ਇਹਨਾਂ ਨੂੰ ਹੁਣ ਉਸੇ ਟਰੈਕ 'ਤੇ ਲੈ ਕੇ ਆਓ ਜੀ ਕਿ ਤੁਸੀਂ ਕਿਸਾਨ ਨੂੰ ਉਸੇ ਹਾਲਤ 'ਚ ਛੱਡ ਦਿਓ ਬਾਜ਼ਾਰ ਨੂੰ ਵੇਖੋ ਤੁਸੀਂ ਤੁਸੀਂ ਮਤਲਬ ਕਿ ਹੁਣ ਇਹ ਨਹੀਂ ਹੈ ਕਿ ਜਿੰਨਾ ਤੁਸੀਂ ਸਬਸਿਡੀ ਕਰੀ ਜਾਓ ਗੁੜ ਵਾਲਾ ਹਿਸਾਬ ਕਿ ਜਿੰਨਾ ਤੁਸੀਂ ਮਿੱਠਾ ਹੁਣ ਗੁੜ ਪਾਈ ਜਾਓਗੇ ਉਨਾ ਮਿੱਠਾ ਕਿ ਤੁਸੀਂ ਇਹ ਕੰਮ ਨਾ ਕਰੋ ਕਿ ਆਪਦੇ ਕਿਸਾਨ ਨੂੰ ਤੁਸੀਂ ਸਬਸਿਡੀ ਜਿਹੜੀ ਆ ਉਹ ਜ਼ਿਆਦਾ ਦਿੰਦੇ ਹੋ ਜਿਹਦੇ ਨਾਲ ਉਹਦੀ ਇਨਪੁੱਟ ਕੋਸਟ ਘੱਟ ਜਾਂਦੀ ਆ ਅਤੇ ਜਦੋਂ ਤੁਸੀਂ ਖਰੀਦਦੇ ਹੋ ਤਾਂ ਉਹਦੇ ਤੋਂ ਮਹਿੰਗੇ ਮੁੱਲ 'ਤੇ ਖਰੀਦ ਲੈਂਦੇ ਹੋ ਐਸਾ ਨਹੀਂ ਹੋਣਾ ਚਾਹੀਦਾ ਇਹਦੇ ਨਾਲ ਜਿਹੜਾ ਤੁਹਾਡਾ ਸਮਝੌਤਾ ਹੈ ਮੁਕਤ ਵਪਾਰ ਵਾਲਾ ਉਹ ਕਿਤੇ ਨਾ ਕਿਤੇ ਦਾਅ 'ਤੇ ਲੱਗਦਾ ਆਹ ਕਹਾਣੀ ਆ ਬਸ ਹੋਰ ਕੁਛ ਨਹੀਂ ਹੈ ਜੀ ਅੰਦਰਲੀ ਕਹਾਣੀ ਦਰਅਸਲ ਇਹ ਆ ਹਾਂ ਜਿਹੜਾ ਵੈਸੇ ਤਾਂ ਬਹੁਤ ਤਗੜਾ WTO ਜੇ ਪੜ੍ਹਨਾ ਹੋਵੇ ਤਾਂ ਬਹੁਤ ਸਮਾਂ ਲੱਗੇਗਾ ਪਰ ਉਹਦੇ 'ਚ ਜੇ ਤੁਸੀਂ ਸਮਝਣਾ ਤਾਂ 3 ਚੀਜ਼ਾਂ ਹੀ ਨੇ ਇਹ ਜਿਹੜੀਆਂ ਉਹ ਅੰਬਰ ਗ੍ਰੀਨ ਅਤੇ ਨੀਲਾ ਬਾਕਸ ਆ ਨਾ ਜਿਹੜਾ ਉਹਦੇ ਵਿੱਚ ਆ ਕਿਸਾਨਾਂ ਨਾਲ ਜੁੜੀਆਂ ਚੀਜ਼ਾਂ ਉੱਥੇ ਆ ਕੇ ਵਿਪਤਾ ਪੈਂਦੀ ਆ ਜੀ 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 ਉੱਪਰਲੇ ਪਾਸੇ ਇੱਕ ਸਿਮਰਜੀਤ ਜੀ ਅਤੇ ਤਿਵਾਰੀ ਸਾਹਿਬ ਇਹ ਕਹਿੰਦੇ ਸੀ WTO ਦੇ ਵਿੱਚੋਂ ਹਾਲੇ ਬਾਹਰ ਨਹੀਂ ਆਏਗਾ ਜੀ ਭਾਰਤ ਅਤੇ ਉੱਥੇ ਰਹਿ ਗਿਆ ਅਤੇ ਨਾਲ ਦੀ ਨਾਲ ਇੱਕ ਵੀਰ ਹੋਰ ਆ ਪੰਨੂ ਸਾਹਿਬ ਇਹ ਕਹਿੰਦੇ ਜੀ ਕਿ ਖੇਤੀ ਨੂੰ WTO ਦੇ ਵਿੱਚੋਂ ਬਾਹਰ ਕੀਤਾ ਜਾ ਸਕਦਾ ਹੈ ਜੀ ਫਿਰ ਆਪਣਾ ਉਹੀ ਤਾਂ ਗੱਲ ਹੈ ਨਾ ਫਿਰ ਉਹ ਦੂਜਿਆਂ ਚੀਜ਼ਾਂ 'ਚ ਕਾਹਤੋਂ ਰੱਖਣਗੇ ਇੰਡੀਆ ਨੂੰ ਹਾਂਜੀ ਉਹ 'ਚ ਨਹੀਂ ਰੱਖਣਗੇ ਦੂਜੀ ਗੱਲ ਇਹ ਜੇ ਕੋਈ ਹੋਰ ਮੁਲਕ ਆ ਕਿਸੇ ਹੋਰ ਸੈਕਟਰ ਦੇ ਵਿੱਚ ਉਹ ਉੱਥੇ ਪ੍ਰਮੁੱਖਤਾ ਨਾਲ ਕੰਮ ਕਰਦੇ ਉਹ ਆਖਣਗੇ ਸਾਡੇ ਵਾਲੇ ਬਾਹਰ ਸਾਡੇ ਵਾਲੇ ਕੱਢ ਦਿਓ ਉਹੀ ਗੱਲ ਹੈ ਨਾ ਉੱਥੇ ਇੱਕ ਵਿਪਤਾ ਇਹ ਪੈ ਜਾਂਦੀ ਆ ਜੀ ਤਾਂ ਇੰਡੀਆ ਵਾਸਤੇ ਕਸੂਤੀ ਸਥਿਤੀ ਆ ਉਹ ਆਪਣੇ ਕਿਸਾਨ ਨੂੰ ਵੀ ਇਸ ਤਰ੍ਹਾਂ ਨਹੀਂ ਛੱਡ ਸਕਦਾ ਕਰਨਾ ਪਊਗਾ ਕਿਉਂਕਿ ਵੋਟ ਦੀ ਰਾਜਨੀਤੀ ਵੀ ਆ ਅਤੇ ਜ਼ਰੂਰਤ ਵੀ ਹੈ ਕਿਸਾਨ ਨੂੰ ਸੰਭਾਲਣ ਦੀ ਤਾਂ ਦੂਸਰੇ ਪਾਸੇ ਉਹ ਹੁਣ ਜਿਸ ਤਰ੍ਹਾਂ ਅਗਾਂਹ ਉਹਨੇ ਅੱਗੇ ਵਧਣਾ ਤਾਂ ਉਹ WTO ਉਹਨੂੰ ਵੀ ਨਹੀਂ ਛੱਡ ਸਕਦਾ ਅੱਛਾ ਤੁਸੀਂ ਇੱਕ ਚੀਜ਼ ਹੋਰ ਵੇਖੀ ਹੋਣੀ ਹੈ ਕਿ ਡੋਨਲਡ ਟਰੰਪ ਤਾਂ ਕਹਿੰਦਾ ਸੀਗਾ ਕਿ ਇਹਨਾਂ ਨੂੰ ਤੁਸੀਂ ਵਿਕਾਸਸ਼ੀਲ ਕਹਿੰਦੇ ਕਿਉਂ ਇਹ ਤਾਂ ਵਿਕਸਿਤ ਹੋ ਗਿਆ ਇਹ ਤਾਂ ਵਿਕਸਿਤ ਹੋ ਗਿਆ ਸਾਡਾ ਉਹ ਵੀ ਰੌਲਾ ਪੈਣਾ ਹੁਣ ਅਗਾਂਹ ਜਾ ਕੇ ਜੀ ਜਿਵੇਂ ਜਿਵੇਂ ਪਰ ਕੈਪਟਾ ਵਧੇਗੀ ਸਾਡੀ ਇਕਨੋਮੀ ਵੱਡੀ ਹੁੰਦੀ ਜਾਏਗੀ ਇਹਨਾਂ ਨੇ ਇਹ ਵੀ ਰੌਲਾ ਪਾਉਣਾ ਪੱਛਮ ਨੇ ਜਿਵੇਂ ਇਹਨਾਂ ਨੇ ਤੁਸੀਂ ਦੇਖੋ ਇਹਨਾਂ ਨੇ ਜਿਹੜੇ ਇਹ ਸੀਗੇ ਨਾ ਲੋਕ ਹੁਣ ਤੁਸੀਂ ਦੇਖ ਲਓ ਵਾਤਾਵਰਨ 'ਤੇ ਗਲੋਬਲ ਵਾਰਮਿੰਗ 'ਤੇ ਫਲਾਂ ਟਮਕਾਂ ਉਦੋਂ ਤਾਂ ਮਜ਼ੇ ਤਾਂ ਇਹਨਾਂ ਨੇ ਲੈ ਲਏ ਜੀ ਉਦਯੋਗਿਕ ਕ੍ਰਾਂਤੀਆਂ ਇਹ ਕਰ ਗਏ ਲੋਕਾਂ ਨੂੰ ਗੁਲਾਮ ਬਣਾ ਕੇ ਲੋਕਾਂ ਨੂੰ ਦੇਸ਼ਾਂ ਨੂੰ ਗੁਲਾਮ ਕਰਕੇ ਬਸਤੀਵਾਦੀ ਮਤਲਬ ਕਿ ਜੋ ਇਹਨਾਂ ਦਾ ਉਸ ਟਾਈਮ ਸੀਗਾ ਜੁਗਾੜ ਖਾ ਕੇ ਦੇਸ਼ਾਂ ਦੇ ਦੇਸ਼ ਵਾਤਾਵਰਨ ਪਲੀਤ ਕਰਕੇ ਰੱਖ ਦਿੱਤਾ ਹੁਣ ਹੁਣ ਕਹਿੰਦੇ ਆ ਕਿ ਨਹੀਂ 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 ਹੁਣ ਆਪਾਂ ਇਸ ਪਾਸੇ ਆਈਏ ਜੀ ਤਾਂ ਜਿਹੜੇ ਵਿਕਾਸਸ਼ੀਲ ਦੇਸ਼ ਆ ਉਹ ਹੁਣ ਇਹੀ ਗੱਲ ਕਹਿੰਦੇ ਜਿਵੇਂ ਇੰਡੀਆ ਉਹ ਕਹਿੰਦੇ ਯਾਰ ਮੇਰੀ ਵਾਰੀ ਤਾਂ ਹੁਣ ਆਈ ਆ ਹੁਣ ਤੁਹਾਨੂੰ ਗਲੋਬਲ ਵਾਰਮਿੰਗ ਚੇਤੇ ਆ ਜਾਂਦੀ ਆ ਹੁਣ ਤੁਹਾਨੂੰ ਆਹ ਸਾਰਾ ਕੁਛ ਚੇਤੇ ਆ ਜਾਂਦਾ ਤਦੇ ਹੀ ਤਾਂ ਪੈਰਿਸ ਡੀਲ ਦੇ ਵਿੱਚੋਂ ਇੱਕ ਬਹੁਤ ਵੱਡਾ ਪੈਸਾ ਇਹਨਾਂ ਨੂੰ ਮਿਲਿਆ ਸੀਗਾ ਨਾ ਜਾਂ ਮਿਲਣ ਦਾ ਵਾਅਦਾ ਹੋਇਆ ਕਿ ਹਾਂ ਭਾਈ ਤੁਸੀਂ ਥੋੜ੍ਹਾ ਥੋੜ੍ਹਾ ਸਹਿਯੋਗ ਜ਼ਰੂਰ ਕਰੋ ਇਹ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਇੰਡੀਆ ਦੇ ਉਦੋਂ ਤਾਂ ਉਸ ਹਿਸਾਬ ਨਾਲ ਤਾਂ ਠੀਕ ਸੀ ਪਰ ਹੁਣ ਗਾਂਹ ਗਾਂਹ ਉਹ ਕਿਤੇ ਨਾ ਕਿਤੇ ਦਿੱਕਤ ਦਰਪੇਸ਼ ਕਰਨਗੀਆਂ ਹਾਂਜੀ ਹਾਂਜੀ